सब तो पहला तुहाडा सारे ही पत्रकार साथियों का मैं इत्थे स्वागत करदा जी आया करदा। एक हैबिचुअल ऑफेंडर जिहड़ा 2011 तो लगातार कदी दंगे भड़काउण दा काम करदा है, कदी लोकां नूं धार्मिक भावनावां भड़काउण दा काम करदा है, कदी लोकां च कलेश पाउण दा काम करदा है, और जिहदे ते पूरे मुल्क च अड्ड अड्ड सूबियां च कई केस चल रहे आ दंगा भड़काउण दे, लोकां दीआं धार्मिक भावनावां आहत करन दे। जिहड़ा कि हमेशा जदों मूंह खोलदा है समाज च द्वेश लड़ाई झगड़ा दंगा फसाद करन दी बोली बोलदा आ। तजिंदर बग्गा जिहड़ा बीजेपी दा एक लीडर भी है और जिहदे ते पंजाब च एक FIR दर्ज होंदी है इलैक्शन दे दौरान पंजाब दा माहौल खराब कर ली, पंजाब दे भाईचारे शांति नूं अग लाउण ली, और जदों पंजाब पुलिस इस हैबिचुअल ऑफेंडर तजिंदर बग्गे नूं फड़न जांदी है दिल्ली, जदों पंजाब पुलिस लगातार क्राइम करन वाले बग्गे नूं पंज वार नोटिस दिंदी है पेश होण दा, जदों पंजाब पुलिस तजिंदर बग्गे दे घर जाके नोटिस चिपका के उन्हूं पुलिस की कार्रवाई च शामिल होण दी गल करदी है, पंज वार नोटिस देण तों बाद हैबिचुअल ऑफेंडर गुंडा बदमाश तजिंदर बग्गा जदों पुलिस दे सामने पेश नहीं हुंदा ते कल पंजाब पुलिस प्रॉपर प्रोसीजर दे राही उन्हूं गिरफ्तार करने वास्ते दिल्ली उहदे घर जांदी है, ते उत्थे बीजेपी जिहदी देश च सत्ता है, जिहड़ी भारतीय जनता पार्टी मुल्क ते राज कर रही है, जिहड़ी बीजेपी सिर्फ ते सिर्फ मुल्क च दंगे फसाद भाईचारे नूं लड़ाउण दा काम करदी है, उस ओह इस हैबिचुअल ऑफेंडर की पिठ ते आके खड़ी हो जांदी है। भारतीय जनता पार्टी दे लीडर और देश के होम मिनिस्टर के इशारे ते दिल्ली पुलिस पंजाब के ऑफिसर साहबाना नू पुलिस स्टेशन जनकपुरी जिथे पंजाब पुलिस के नौजवान पंजाब पुलिस के ऑफिसर लोकल पुलिस नू इनफॉर्म करन जांदे आ, अमित शाह जी के इशारे ते दिल्ली पुलिस पंजाब के ऑफिसर नू डिटेन करती है, पंजाब पुलिस की कानूनी कार्रवाई च बाधा बनती है, और इस ते भी जदों इन्हां दी दाल दी गल दी इस भारतीय जनता पार्टी की सरकार की कानून दियां धज्जियां किस तरीके नाल ये लोग उड़ाउंदे आ, अमित शाह जी के इशारे ते मनोहर लाल खट्टर की हरियाणा सरकार पंजाब पुलिस नू हरियाणे दे विच रोक लैंदी है। एक ऐसा शख्स जिहड़ा सिर्फ ते सिर्फ दंगे फसाद लड़ाई झगड़े करवाउण लई जाणिया जांदा जिहदे ते कई FIR दर्ज है, जिहड़ा भाईचारे की शांति नू भंग करदा, जिहड़ा एक बीजेपी की फैक्टरी है दंगा फसाद करवाउण वाली उहदा मेन टूल तजिंदर बग्गा उहदे बचाव च हरियाणा पुलिस पंजाब पुलिस के काम च भी जिहड़ी है दखलअंदाजी करती है, और यही भारतीय जनता पार्टी जिहड़ी किसे टाइम बाबा साहब अंबेडकर का विरोध करती सी, अज उसे ही बाबा साहब के बनाए हुए संविधान दियां सत्ता चाह के जिस तरीके नाल इन्हें धज्जियां उड़ाइया ये देश के वास्ते देश के संविधान वास्ते शर्मनाक दिन सी। भारतीय जनता पार्टी ने पिछले कल जिस तरीके नाल पूरी कानूनी प्रक्रिया विच अड़ंगेबाजी की, दखलअंदाजी की, तानाशाही रवैया सत्ता दे हंकार च
पंजाब पुलिस जेड़ा एक प्रॉपर प्रोसीजर दे राही एक हैबिचुअल ऑफेंडर नू लेके आ रही सी उनू छड़ा के ले जांदी है और ऑफिसर साहबां ते कार्रवाई कर दिया। अज सारा देश भारतीय जनता पार्टी की इस शर्मनाक करतूत ते अमित शाह जी दे इशारे ते हरियाणा और दिल्ली पुलिस दे शर्मनाक कारे ते त्राही त्राही कर रहा, थू थू कर रहा है। और ये मुल्क जिहड़ा आ ये बाबा साहब अंबेडकर जी दे संविधान दे हिसाब नाल चलूगा। बीजेपी दे इस तानाशाही रवैये नाल कानून दियां धज्जियां उड़ाउण वाले इस रवैये नाल मुल्क नहीं चलूगा। और असी माणयोग हाई कोर्ट च इस गल दी अपील कीती है कि जिस तरीके नाल भारतीय जनता पार्टी दे नेशनल लीडर और देश के होम मिनिस्टर के इशारे ते कल हरियाणा और दिल्ली की पुलिस ने पंजाब पुलिस की कार्रवाई च दखलअंदाजी की है, ये इमीजिएटली माणयोग जिहड़ा साडी अदालत है सत्कारित हाई कोर्ट वो दखलअंदाजी दवे और इस तानाशाही अहंकारी देश की सरकार नू गुंडे फसाद कराने वाली भारतीय जनता पार्टी नू इस गल का सबक सिखावे कि यह देश जिहड़ा आ कानून नाल संविधान नाल और अकॉर्डिंग टू लॉ चलूगा, ना कि इस तरह तानाशाही और गुंडागर्दी नाल। और एक गल इहदे च मैं होर जोड़ना चाहुंदा, हासोहीणी गल हो जांदी जदों कांग्रेस भी इस बदमाश के फेवर च आ गए। कांग्रेस के लीडर यही बदमाश यही जिहड़ा हैबिचुअल ऑफेंडर है दंगे फसाद कराने लई जाणिया जांदा तजिंदर बग्गा, कांग्रेस की नैशनल प्रेसिडेंट सोनिया गांधी जी नूं भी बार डांसर के नाते संबोधन करता रहा है। और इस तो साबित हो जाता है कि भारतीय जनता पार्टी और कांग्रेस इको सिक्के दे दो पहलू है और ये दोनों पार्टियां देश के दे कानून दियां संविधान दियां जो भी सत्ता चाहते धज्जियां उड़ाते हैं, लेकिन इस देश माणयोग अदालतां इस देश के दे लोग इन्हां दी तानाशाही देख रहे हैं, वो बर्दाश्त नहीं किया जाऊगा। तुहाडा कोई सवाल हो तो तुसी कर सकते हो। दिल्ली पुलिस जिहड़ी है वो सेंटर सरकार दे अंडर है, होम मिनिस्ट्री दे अंडर है। जनकपुरी पुलिस स्टेशन च जदों पंजाब पुलिस दे ऑफिसर साहबान इनफॉर्म करन जांदे आ, सीआरपीसी च एक नियम है अकॉर्डिंग टू सैक्शन 76 लोकल पुलिस नूं इनफॉर्म करना हुंदा, उत्थे दिल्ली पुलिस एक ऐसा कारनामा करती है जिहड़ी होम मिनिस्टर अमित शाह जी की डायरेक्शन ते चलती है कि साडे पुलिस दे ऑफिसर नूं डिटेन कर लैंदी है एक गुंडे बदमाश नूं छुड़ाउण वास्ते। और बीजेपी का जे असली चेहरा, क्योंकि तुसी पिछले दिनों च भी देखिया आ जिहड़े बीजेपी दे लीडरां ने इलैक्टेड मुख्यमंत्री दे घर जाके तोड़फोड़ की है, जिहड़े बीजेपी दे गुंडे बदमाश बीजेपी दे लीडरां दी अगवाई च दिल्ली दे ऑनरेबल डिप्टी सीएम दे घर तोड़फोड़ करते आ, उन्हां नूं भारतीय जनता पार्टी स्टेज ते सद के सन्मानित करती है। यह भारतीय जनता पार्टी का असली किरदार है। FIR च लिखा है, देखो जो बग्गा आया ये कोई पहला ऑफेंस नहीं है, ये 2011 तो लैके 20 तो वध मुकदमे अड अड सूबिया छत्तीसगढ़ दिल्ली दिल्ली च कई मुकदमे चल रहे हैं, मेरे को डिटेल है पूरी, वेस्ट बंगाल च। और जिथे जिथे भी ये बंदा जदों भी जबान खोलता है समाज अग लाने का काम करता है, इस तरह के एंटी सोशल एलीमेंट्स नूं कानून के हिसाब नाल सजा मिलनी चाहिए है। और अफसोस नाल मैनूं कह रहा देश की सरकार एह जे एंटी सोशल मेंट, और एक पासे देश महंगाई की मार हेठा है, देश बेरोजगारी इतिहास सब तो निचले दरते आ गई है, सारा नौजवान बेरोजगार हो गया, हाईएस्ट रेट हो गया बेरोजगारी का, तो देश की सरकार मुद्दों नूं एड्रेस करने की बजाय एह जे एंटी सोशल एलीमेंट्स के हक च आके पूरे देश का जिहड़ा माहौल खराब करने की कोशिश कर रहे।
ਗ੍ਰਿਫਤਾਰ ਕਰਨ ਆਈ ਹੈ ਤਾਂ ਜਦੋਂ ਮੈਨੂੰ ਪੁੱਛਿਆ ਗਿਆ ਤਾਂ ਮੈਂ ਲੋਕਲ ਪੁਲਿਸ ਨੂੰ ਇਨਫੋਰਮ ਕੀਤਾ ਸੀ ਨਾ ਲੋਕਲ ਕਿ ਆਤੰਕਵਾਦੀ ਦੀ ਤਰ੍ਹਾਂ ਮੈਨੂੰ ਲੈ ਕੇ ਦੇਖੋ ਪੱਗ ਤੱਕ ਬੰਨਣ ਨਹੀਂ ਦਿੱਤੀ ਚੱਪਲ ਤੱਕ ਪਾ ਨਹੀਂ ਦਿੱਤੀ ਜਿਹੜਾ ਬੱਗਾ ਹੈ ਇਹ ਕਿਸਾਨ ਅੰਦੋਲਨ ਦੇ ਦੌਰਾਨ ਵੀ ਪੰਜਾਬ ਦੇ ਕਿਸਾਨਾਂ ਨੂੰ ਐਂਟੀ ਨੈਸ਼ਨਲ ਕਹਿੰਦਾ ਰਿਹਾ। ਇਹ ਹੈਬਚੁਅਲ ਫੈਂਡਰ ਪਹਿਲਾ ਕ੍ਰਾਈਮ ਨਹੀਂ ਕੀਤਾ। ਜਿਹੜੇ ਮਨਜਿੰਦਰ ਸਿੰਘ ਸਿਰਸਾ ਨੋਟ ਕਰ ਲਿਓ ਅੱਜ ਸੰਘ ਪਾੜ ਪਾੜ ਕੇ ਕਹਿ ਰਹੇ ਹਾਂ ਨਾ ਬੱਗੇ ਬਾਰੇ, ਇਹ ਮਨਜਿੰਦਰ ਸਿੰਘ ਸਿਰਸਾ ਦਿੱਲੀ ਦੀ ਸਿੱਖ ਸੰਗਤ 'ਚ ਗੁਰਦੁਆਰਿਆਂ ਦਾ ਗੋਲਕ ਚੋਰ ਹੈ ਔਰ ਇਹ ਲੋਕਾਂ ਨੂੰ ਭਾਜਪਾ ਦੀ ਸੈਂਟਰ ਦੀ ਸਰਕਾਰ ਦੇਸ਼ 'ਚ ਅਸ਼ਾਂਤੀ ਔਰ ਖਾਸਕਰ ਪੰਜਾਬ ਦੇ ਭਾਈਚਾਰੇ ਔਰ ਅਮਨ ਨੂੰ ਅੱਗ ਲਾਉਣ ਵਾਸਤੇ ਵਰਤ ਰਹੀ ਹੈ ਔਰ ਇਹ ਦੋਨਾਂ ਲੋਕਾਂ ਦੀ ਕੋਈ ਕ੍ਰੈਡੀਬਿਲਿਟੀ ਨਹੀਂ ਹੈ। ਔਰ ਇਹ ਕੀ ਗੱਲ ਹੋ ਗਈ ਜਦੋਂ ਇੱਕ ਪੰਜ ਵਾਰ ਤੁਹਾਨੂੰ ਨੋਟਿਸ ਦਿੱਤਾ ਜਾਂਦਾ ਹੈ, ਤੁਹਾਡੇ ਘਰ ਨੋਟਿਸ ਚਿਪਕਾ ਦਿੱਤਾ ਜਾਂਦਾ, ਉਸ ਤੋਂ ਬਾਅਦ ਤੁਸੀਂ ਕਿਆ ਪੁਲਿਸ ਦੀ ਵੈਰੀਫਿਕੇਸ਼ਨ ਸ਼ਾਮਿਲ ਹੋ? ਕਿਹੜਾ ਸਿਟੀਜਨ ਹੈ, ਕਿਹੜਾ ਦੇਸ਼ ਦਾ ਨਾਗਰਿਕ ਐਸਾ ਹੈ ਜਿਹਨੇ ਕ੍ਰਾਈਮ ਨਹੀਂ ਕੀਤਾ? ਉਹਨੂੰ ਕੀ ਇਤਰਾਜ ਹੈ ਜੇ ਤੁਸੀਂ ਕੋਈ ਕ੍ਰਾਈਮ ਨਹੀਂ ਕੀਤਾ ਪੁਲਿਸ ਦੀ ਵੈਰੀਫਿਕੇਸ਼ਨ? ਆਮ ਆਦਮੀ ਪਾਰਟੀ ਦੇ 140 ਤੋਂ ਵੱਧ, ਆਮ ਆਦਮੀ ਪਾਰਟੀ ਦੇ MLA ਤੇ 140 ਤੋਂ ਵੱਧ ਕੇਸ ਦਰਜ ਕੀਤੇ ਆ ਭਾਰਤ ਦੀ BJP ਦੀ ਸਰਕਾਰਾਂ ਨੇ ਵੱਖ ਵੱਖ ਅਦਾਲਤਾਂ 'ਚ ਅਸੀਂ ਫੇਸ ਕੀਤੇ ਆ, ਜਿਹਦੇ 'ਚੋਂ 90% ਸਾਡੇ MLA ਆ ਬਰੀ ਹੋ ਗਏ ਆ। ਅਸੀਂ ਫੇਸ, ਜਦੋਂ ਅਸੀਂ ਗੁਨਾਹ ਨਹੀਂ ਕੀਤਾ ਤਾਂ ਵੀ ਵਿਲ ਫੇਸ ਲੀਗਲ, ਜਿਹੜੀ ਸਾਡੀ ਪੂਰੀ ਐਕਸਰਸਾਈਜ਼ ਹੈ। ਇੰਪੋਰਟੈਂਟ ਗੱਲ ਇੱਥੇ ਇਹ ਹੈ ਕਿ ਤੁਸੀਂ ਦਿੱਲੀ ਦੇ ਨਾਲ, ਮਤਲਬ ਜਿੰਨਾ ਵੀ ਟਕਰਾਅ ਹੋਇਆ ਦਿੱਲੀ ਹਰਿਆਣਾ ਪੰਜਾਬ ਦਾ, ਇਸ ਟਕਰਾਅ ਤੋਂ ਬਚ ਕੇ ਵਿਰੋਧੀ ਸਵਾਲ ਇਹ ਚੁੱਕ ਰਹੇ ਨੇ ਕਿ ਪੰਜਾਬ ਦੇ ਮੁੱਦੇ ਕੀ ਹੋ ਗਏ ਸੀ ਕਿ ਅਸੀਂ ਉੱਧਰ ਉਲਝ ਗਏ, ਪੰਜਾਬ ਚਿੱਟੇ ਦੇ ਕਿੰਨੇ ਕੇਸ ਰਿਪੋਰਟ ਹੋ ਰਹੇ ਆ, ਬਹੁਤ ਸਾਰੇ ਕ੍ਰਾਈਸਿਸ ਹੈ, ਆਪਾਂ ਉੱਧਰਲੇ ਪਾਸੇ ਉਲਝ। ਦੇਖੋ ਪੰਜਾਬ ਨਹੀਂ ਨਹੀਂ ਸਰਕਾਰ ਪੰਜਾਬ ਦੀ ਇੱਕ ਮਹੀਨੇ 'ਚ ਜਿੱਥੇ ਸਰਕਾਰੀ ਜ਼ਮੀਨਾਂ ਛਡਾਉਣ ਦੀ ਮੁਹਿੰਮ ਜਿਹੜੀ ਇਹ ਪੋਲੀਟੀਕਲ ਨੈਕਸਸ ਦੇ ਰਾਹੀਂ ਦੱਬੀਆਂ ਗਈਆਂ ਉਹਨੂੰ ਛਡਾ ਰਹੀ ਹੈ ਬਹੁਤ ਵੱਡੇ ਲੈਵਲ 'ਤੇ ਚੱਲ। ਦੂਜੇ ਪਾਸੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਕਿਸਾਨੀ ਨੂੰ ਚੰਗੀ ਸ਼ਰੇਤ ਦੇਣ ਵਾਸਤੇ, ਪੰਜਾਬ ਦੇ ਪਾਣੀ ਨੂੰ ਬਚਾਉਣ ਵਾਸਤੇ ਮਾਣਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਪਹਿਲ ਕਰਦੇ ਹੋਏ ਪੰਜਾਬ ਦੇ ਕਿਸਾਨਾਂ ਲਈ 1500 ਰੁਪਏ ਪਰ ਏਕੜ ਪੈਸਾ ਦੇਣ ਦੀ ਗੱਲ ਕੀਤੀ ਸਿੱਧੀ ਬਿਜਾਈ ਲਈ। ਇਹ ਪਹਿਲੀ ਵਾਰ ਹੋ ਰਿਹਾ ਪੰਜਾਬ 'ਚ ਕਿ ਮਾਣਯੋਗ ਮਾਨ ਸਾਹਿਬ ਦੀ ਅਗਵਾਈ ਸਰਕਾਰ ਮੂੰਗੀ ਤੇ ਔਰ ਬਾਕੀ 4 ਫਸਲਾਂ ਤੇ MSP ਦੇਣ ਦੀ ਗੱਲ ਕਰ ਰਹੀ ਆ ਔਰ ਪੰਜਾਬ ਦੇ ਕਿਸਾਨਾਂ ਨੂੰ ਇੰਸ਼ੋਰ ਕਰ ਰਹੀ ਹੈ ਕਿ ਤੁਸੀਂ ਡਾਈਵਰਸੀਫਿਕੇਸ਼ਨ ਵਾਲੇ ਪਾਸੇ ਆਓ, ਤੁਸੀਂ ਪਾਣੀ ਬਚਾਓ, ਮਿੱਟੀ ਬਚਾਓ, ਪੰਜਾਬ ਦੀ ਮਿੱਟੀ, ਪੰਜਾਬ ਦਾ ਪਾਣੀ ਬਚਾਉਣ ਦੀ ਸਾਨੂੰ ਲੋੜ ਹੈ। ਔਰ ਇਸ 'ਤੇ ਪਹਿਲੀ ਵਾਰ ਸਾਰਥਕ ਕੰਕਰੀਟ ਸਟੈਪ ਜਿਹੜੇ ਆ ਉਹ ਮਾਨ ਸਾਹਿਬ ਦੀ ਸਰਕਾਰ ਨੇ। ਕਾਕ ਸਾਹਿਬ ਫਿਰ ਇੱਦਾਂ ਹੋ ਰਿਹਾ ਕਿ ਤੁਸੀਂ ਦੱਸ ਰਹੇ ਹੋ ਜਿਵੇਂ ਕੰਸਟਰਕਟਿਵ ਕਦਮ ਤੁਸੀਂ ਪੰਜਾਬ ਵਿੱਚ ਚੁੱਕ ਰਹੇ ਹੋ ਫਸਲਾਂ ਦੇ ਬਾਰੇ, MSP ਬਾਰੇ, ਕੰਸਟਰਕਟਿਵ ਕਦਮ ਵੀ ਨਾਲ ਦੀ ਨਾਲ ਕੁਛ ਚਰਚਾਵਾਂ ਅਜਿਹੀਆਂ ਹੋ ਰਹੀਆਂ ਵਿਰੋਧੀ ਜਾਂ ਫਿਰ ਸਿਆਸੀ ਪੰਡਿਤ ਕੁਛ ਇੱਦਾਂ ਕਹਿ ਰਹੇ ਨੇ ਕਿ BJP ਦੇ ਸਾਹਮਣੇ ਚੈਲੰਜ ਪੈਦਾ ਕੀਤਾ ਜਾ ਰਿਹਾ ਕਿ ਅਸੀਂ ਹੀ ਕਰ ਸਕਦੇ ਹਾਂ, ਹੋਰ ਕੋਈ ਨਹੀਂ ਬਚਿਆ। ਨਹੀਂ, ਅੱਜ ਦੇਸ਼ 'ਚ BJP ਦੀ ਤਾਨਾਸ਼ਾਹੀ ਔਰ ਡਿਕਟੇਟਰਸ਼ਿਪ ਨੂੰ ਕੌਣ ਚੈਲੰਜ ਕਰ ਰਿਹਾ ਹੈ? ਕਾਂਗਰਸ ਦੇ ਜਿਹੜੇ ਪ੍ਰਧਾਨ ਸਾਹਿਬ ਰਹੇ ਹੁਣ ਤਾਂ ਉਹ ਸਾਬਕਾ ਹੋ ਗਏ ਮਾਣਯੋਗ ਰਾਹੁਲ ਗਾਂਧੀ ਜੀ, ਉਹ ਤਾਂ ਪਾਰਟੀਆਂ ਪੂਟੀਆਂ 'ਚ ਬਿਜੀ ਹੈ। ਅੱਜ ਦੇਸ਼ 'ਚ ਅਗਰ BJP ਦੀ ਤਾਨਾਸ਼ਾਹੀ ਔਰ ਅਹੰਕਾਰੀ ਸਰਕਾਰ ਨੂੰ ਕੋਈ ਚੈਲੰਜ ਕਰ ਰਿਹਾ ਤਾਂ ਦਿੱਲੀ ਦੇ ਓਨਰੇਬਲ CM ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਉਹਨਾਂ ਦੀ ਟੀਮ ਕਰ ਰਹੀ ਹੈ। ਔਰ ਅਸੀਂ ਦੇਸ਼ ਦੇ ਲੋਕਾਂ ਦੇ ਰਾਈਟ ਪ੍ਰੋਟੈਕਟ ਕਰਨ ਲਈ ਸੰਵਿਧਾਨ ਦੇ ਹਿਸਾਬ ਨਾਲ ਹਰੇਕ ਲੜਾਈ ਲੜਦੇ ਰਹੇ। ਜੀ ਕਿਹੜੇ ਚੈਲੰਜ ਤੁਸੀਂ ਹੀ ਪੈਦਾ ਕਰ? ਨਹੀਂ ਨਹੀਂ, ਕਿਆ ਅਸੀਂ ਦੇਸ਼ ਨੂੰ ਖੁੱਲ੍ਹਾ ਛੱਡ ਦਈਏ ਤਾਨਾਸ਼ਾਹੀ ਵੱਲ? ਕਿਆ ਸੰਵਿਧਾਨ ਨੂੰ ਪ੍ਰੋਟੈਕਸ਼ਨ ਨਹੀਂ ਦੇਣੀ? ਅਸੀਂ ਰਾਜਨੀਤਿਕ ਜ਼ਿੰਮੇਵਾਰ ਰਾਜਨੀਤਿਕ ਦਲ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਲੋਕਾਂ ਦੇ ਰਾਈਟ ਪ੍ਰੋਟੈਕਟ ਕਰੀਏ। ਔਰ ਐਂਟੀ ਸੋਸ਼ਲ ਐਲੀਮੈਂਟ ਬੱਗੇ ਵਰਗੇ ਜਿਹੜੇ ਸਮਾਜ 'ਚ ਨਫ਼ਰਤ ਫੈਲਾਉਂਦੇ ਆ, ਭਾਈਚਾਰੇ ਨੂੰ ਅੱਗ ਲਾਉਂਦੇ ਆ, ਇਹਨਾਂ ਨੂੰ ਅਕੋਰਡਿੰਗ ਟੂ ਲਾਅ ਜਿਹੜਾ ਆ ਬਿਹਾਈਂਡ ਦਾ ਬਾਰ ਕਰੀਏ। ਔਰ ਪੰਜਾਬ ਸਰਕਾਰ, ਪੰਜਾਬ ਦੀ ਪੁਲਿਸ ਵਿਦਨ ਦਾ ਪ੍ਰਿਵਿਊ ਆਫ ਕੌਂਸਟੀਟਿਊਸ਼ਨ, ਅਸੀਂ ਕਾਨੂੰਨ ਦੇ ਅੰਦਰ ਰਹਿ ਕੇ, ਸਾਡਾ ਪੂਰਾ ਭਰੋਸਾ ਹੈ ਭਾਰਤ ਦੇ ਕਾਨੂੰਨ 'ਚ ਔਰ ਅਦਾਲਤਾਂ 'ਚ। ਔਰ ਮੇਰਾ ਇੱਕ ਹੋਰ ਸਵਾਲ ਹੈ ਭਾਰਤੀ ਜਨਤਾ ਪਾਰਟੀ ਨੂੰ, ਜੇ ਇਹਨਾਂ ਨੂੰ ਪੰਜਾਬ ਪੁਲਿਸ ਦੀ ਕਾਰਵਾਈ 'ਚ ਕਿਤੇ ਵੀ ਕੋਈ ਐਸੀ ਦਿੱਕਤ ਅਨਕੌਂਸਟੀਟਿਊਸ਼ਨਲ ਲੱਗ ਰਿਹਾ ਸੀ ਤਾਂ ਕਿਉਂ ਨਹੀਂ ਇਹ ਮਾਣਯੋਗ ਅਦਾਲਤ 'ਚ ਗਏ?
क्योंकि इन्हों का भारतीय जनता पार्टी का ना अदालतों से भरोसा है ना भारत के संविधान से भरोसा है। मनजिंदर सिंह सिरसा जी बारे मैं दसदा, मनजिंदर सिंह सिरसा और नोट कर लैन सारे पत्रकार, मनजिंदर सिंह सिरसा साहब दिल्ली कमेटी के प्रधान से धार्मिक जथेबंदी के सिखा दी, और इन्हां ते दिल्ली की सिख संगत का आरोप है कि यह गोलक चोर है, और मनजिंदर सिंह सिरसा ने अपने कारनामे छुपाउण वास्ते 700 किसानां दे खून नाल हथ रंगी भारतीय जनता पार्टी नूं इस करके ज्वाइन किया कि इन्हां दे काले कारनामा ते भारतीय जनता पार्टी इन्हां नूं बचा सके, क्योंकि भारतीय जनता पार्टी का काम ही यह आ जिन्हें भी एंटी सोशल एलीमेंट है जिहड़े इलीगल काम करते उन्हूं भारतीय जनता पार्टी बीजेपी दीयां सरकारां प्रोटैक्शन दिंदियां ने ਉਹੀ ਇਸ ਕੇਸ ਚ ਹੋ ਰਿਹਾ। ਸੋ ਇਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ। ਇਹਨਾਂ ਇਹ ਮਨਜਿੰਦਰ ਸਿੰਘ ਸਿਰਸਾ ਜਿਹੜੇ ਆ ਨਾਟ ਓਨਲੀ ਪੰਜਾਬ ਦਿੱਲੀ ਦੀ ਸਿੱਖ ਸੰਗਤ ਦੇ ਵੀ ਗੁਨਾਹਗਾਰ। ਕਿਤੇ ਆਪਾਂ ਉਸ ਆਗੂ ਨੂੰ ਉਹ ਇਲੈਕਸ਼ਨ ਹਾਰ ਵੀ ਗਏ ਸੀ ਦਿੱਲੀ ਵਿੱਚ ਹੁਣ ਪਿਛਲੀਆਂ ਚੋਣਾਂ ਵਿੱਚ, ਕਿਤੇ ਆਪਾਂ ਉਹਨਾਂ ਨੂੰ ਬਹੁਤ ਵੱਡਾ ਤਾਂ ਨਹੀਂ ਕਰ ਦਿੱਤਾ? ਨਹੀਂ, ਅਸੀਂ ਕੋਈ ਵੱਡਾ ਨਹੀਂ ਕਰ ਰਹੇ। ਅਸੀਂ ਤੇ ਅਕੋਰਡਿੰਗ ਟੂ ਲਾਅ ਜਿਹੜਾ ਕੰਮ ਪੁਲਿਸ ਕਰ ਰਹੀ ਹੈ, ਸਾਨੂੰ ਤੇ ਖਾਮ ਖਾਂ ਇਹਦੇ ਵਿੱਚ ਇਨਵੋਲਵ ਕੀਤਾ ਹੈ। ਪੁਲਿਸ ਇੱਕ ਵਿਦਆਊਟ ਪੋਲੀਟੀਕਲ ਇੰਟਰਫੇਰੈਂਸ ਕੰਮ ਕਰ ਰਹੀ ਹੈ ਪੰਜਾਬ ਦੀ, ਔਰ ਇੱਕ ਪ੍ਰੋਸੀਜਰਲ ਲਾਅ ਨੂੰ ਫੋਲੋ ਕਰ ਰਹੀ ਹੈ ਅਕੋਰਡਿੰਗ ਟੂ ਕੋਨਸਟੀਟਿਊਸ਼ਨ। ਔਰ ਇਸ ਤਰੀਕੇ ਨਾਲ ਦੇਸ਼ ਦੀ ਸਰਕਾਰ ਇਹੋ ਜਿਹੇ, ਦੇਖੋ ਇਹ ਫਿਕਰ ਵਾਲੀ ਗੱਲ ਹੈ, ਅਗਰ ਦੇਸ਼ ਦੀ ਸਰਕਾਰ, ਦੇਸ਼ ਦੇ ਆਨਰੇਬਲ ਹੋਮ ਮਿਨਿਸਟਰ ਇਹੋ ਜਿਹੇ ਦੰਗਾ ਭੜਕਾਊ ਲੋਕਾਂ ਦੀ ਪਿੱਠ 'ਤੇ ਖੜਨਗੇ ਔਰ ਪੰਜਾਬ ਪੁਲਿਸ ਦੀ ਕਾਰਵਾਈ 'ਚ ਵਾਧਾ ਪਾਉਣਗੇ ਕਾਨੂੰਨੀ ਕਾਰਵਾਈ, ਤਾਂ ਮੈਨੂੰ ਲੱਗਦਾ ਇਸ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ। ਕੰਸੈਂਟ ਸੀਗਾ ਵੈਸੇ ਦਿੱਲੀ ਪੁਲਿਸ ਦਾ, ਕਿਉਂਕਿ ਉਹ ਕਰੂਸ਼ਕਤਰ ਤੱਕ ਤਾਂ ਆ ਚੁੱਕੇ ਸੀਗੇ ਕਿ ਦੇਖੀ ਹੋਗੀ। ਦੇਖੋ ਪ੍ਰੋਸੀਜਰ ਕੀ ਕਹਿੰਦਾ CRPC ਅਕੋਰਡਿੰਗ ਟੂ 76 ਔਰ 41 ਕਿ ਲੋਕਲ ਪੁਲਿਸ ਨੂੰ ਦੱਸਣਾ ਹੁੰਦਾ ਹੈ, ਔਰ ਅਗਰ ਤੁਹਾਨੂੰ ਜਿਹੜਾ ਅਫੈਂਡਰ ਹੈ ਅਕਿਊਜ਼ਡ ਹੈ, ਅਗਰ ਉਹਦੇ ਭੱਜਣ ਦਾ ਖਤਰਾ ਹੋਵੇ ਤਾਂ ਉਹਨੂੰ ਅਰੈਸਟ ਕਰਨ ਤੋਂ ਬਾਅਦ ਵੀ ਦੱਸ ਸਕਦੇ ਹਾਂ, ਜ਼ਰੂਰੀ ਨਹੀਂ ਪਹਿਲਾਂ ਦੱਸਣਾ। ਦੂਜੀ ਗੱਲ, ਕੱਲ੍ਹ ਦੇ ਸੰਘ ਪਾੜ ਪਾੜ ਕੇ ਕਹਿ ਰਿਹਾ ਸਿਰਸਾ ਔਰ ਜਿਹੜੇ ਬੀਜੇਪੀ ਦੇ ਬਾਕੀ ਹੈ, ਇਹਨਾਂ ਨੂੰ ਮੈਂ ਦੱਸਦਾ ਜਿਹੜੇ ਵਾਰ ਵਾਰ ਕਹਿ ਰਹੇ ਆ ਨਹੀਂ ਜੱਜ ਸਾਹਿਬ ਤੋਂ ਪਰਮਿਸ਼ਨ ਨਹੀਂ ਲਈ ਗਈ। ਸੋ ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸਦਾ, ਜਿੱਥੇ ਲੱਗੇ ਵੀ ਜਿਹੜਾ ਅਕਿਊਜ਼ਡ ਹੈ ਉਹਨੂੰ ਅਦਾਲਤ 'ਚ ਪੇਸ਼ ਕਰਨ 'ਚ 24 ਘੰਟੇ ਤੋਂ ਵੱਧ ਟਾਈਮ ਲੱਗਣਾ ਆ, ਅਤੇ ਉੱਥੇ ਜੱਜ ਸਾਹਿਬ ਦੀ ਪਰਮਿਸ਼ਨ ਲਈ ਜਾਂਦੀ ਆ। ਪਰ ਦਿੱਲੀ ਦਾ ਤਾਂ ਸਫ਼ਰ ਹੀ 5 ਘੰਟੇ ਦਾ ਹੈ। ਔਰ ਇਹਦੇ ਨਾਲ ਹੀ ਮੈਂ ਇੱਕ ਗੱਲ ਖੱਟਰ ਸਾਹਿਬ ਨੂੰ ਵੀ ਸਵਾਲ ਹੈ ਕਿ ਤੁਸੀਂ ਅੱਜ ਦਿੱਲੀ ਤੋਂ ਇੱਕ ਅਕਿਊਜ਼ਡ ਫੜਿਆ ਗਿਆ, ਪੰਜਾਬ ਪੁਲਿਸ ਨੂੰ ਰੋਕ ਕੇ ਗੁੰਡਾਗਰਦੀ ਕਰ ਲਈ, ਅਸੀਂ ਤਾਂ ਬਾਹਰਲੇ ਮੁਲਕਾਂ 'ਚੋਂ ਅਕਿਊਜ਼ ਫੜ ਕੇ ਲਿਆਉਂਦੇ ਹਾਂ, ਬਾਹਰਲੇ ਮੁਲਕਾਂ ਦੀਆਂ ਸਰਕਾਰਾਂ ਸਾਨੂੰ ਸਹਿਯੋਗ ਕਰਦੀਆਂ। ਸੋ ਇਹ ਕਿਤੇ ਨਾ ਕਿਤੇ ਬੀਜੇਪੀ ਨੇ ਸਾਰੇ ਕਾਨੂੰਨਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ। ਕੰਮ ਸਾਹਿਬ ਇੱਕ ਇਹ ਮੈਸੇਜ ਤਾਂ ਨਹੀਂ ਗਿਆ ਕਿ ਦਿੱਲੀ ਦੇ ਮਸਲੇ ਜਿਹੜੇ ਹੈ ਜਿੱਥੇ ਤੁਹਾਡੇ ਸੁਪਰੀਮ ਲੀਡਰ ਸਾਰੇ ਰਹਿੰਦੇ ਹੈ, ਹਾਈਕਮਾਂਡ ਹੈ, ਦਿੱਲੀ ਦੇ ਮਸਲੇ ਪੰਜਾਬ ਰਾਹੀਂ ਸੋਲਵ ਕੀਤੇ ਜਾ ਰਹੇ? ਪੰਜਾਬ ਚ ਐਡੋਨ ਹੈਗਾ ਨਵਜੋਤ ਸਿੰਘ ਨੇ ਵੀ ਕਿਹਾ ਕਿ ਕੇਜਰੀਵਾਲ ਸਾਹਿਬ ਆਪਣੀ ਦਿੱਲੀ ਛੱਡਣ ਲਈ ਪੰਜਾਬ ਦਾ ਇਸਤੇਮਾਲ ਕਰੇ ਪੰਜਾਬ ਪੁਲਿਸ। ਸਿੱਧੂ ਸਾਹਿਬ ਦੀ ਜਾਣਕਾਰੀ ਲਈ ਮੈਂ ਇੱਕ ਗੱਲ ਦੱਸਦਾ, ਸਿੱਧੂ ਸਾਹਿਬ ਜਿਹੜੇ ਤੁਹਾਡੇ, ਸਿੱਧੂ ਸਾਹਿਬ ਪਤਾ ਨਹੀਂ ਕਾਂਗਰਸ ਹੈਗੇ ਕਿ ਨਹੀਂ, ਹੈਗੇ ਆ ਜਿੱਥੇ ਅੱਜ ਤੱਕ ਤਾਂ ਹੈਗੇ। ਸਿੱਧੂ ਸਾਹਿਬ ਦੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਹੈ ਮਾਣਯੋਗ ਸੋਨੀਆ ਗਾਂਧੀ ਜੀ, ਕਿਉਂਕਿ ਸਾਡੇ ਲੀਡਰ ਨੇ ਤਾਂ ਤਮੀਜ਼ ਸਿਖਾਈ ਆ, ਅਸੀਂ ਲੌਜੀਕਲ ਔਰ ਬਿਹੇਵੀਅਰ 'ਚ ਗੱਲ ਕਰਦੇ ਹਾਂ, ਅਸੀਂ ਬਦਤਮੀਜ਼ ਲੋਕ ਨਹੀਂ ਗੇ। ਮਾਣਯੋਗ ਸੋਨੀਆ ਗਾਂਧੀ ਜੀ ਨੂੰ ਇਹੀ ਬੱਗਾ ਹੈਬਚੁਅਲ ਅਫੈਂਡਰ ਪਾਰ ਡਾਂਸਰ ਨਾਲ ਪ੍ਰੋਨਾਊਂਸ ਕਰਦਾ ਰਿਹਾ, ਔਨ ਰਿਕਾਰਡ ਹੈ। ਤਾਂ ਸਿੱਧੂ ਸਾਹਿਬ ਜੇ ਇਹੋ ਜਿਹੇ ਲੋਕਾਂ ਦਾ ਸਾਥ ਦੇਣਗੇ ਤੇ ਸਿੱਧੂ ਸਾਹਿਬ ਤੇ ਵੀ ਮੈਨੂੰ ਤਰਸ ਆਊਗਾ। ਫਿਰ ਪੰਜਾਬ ਪੁਲਿਸ ਦੀ ਇਮੇਜ ਡਾਊਨ ਨਹੀਂ ਹੋਈ, ਪੰਜਾਬ ਪੁਲਿਸ ਨੇ ਅਕੋਰਡਿੰਗ ਟੂ ਲਾਅ ਕੰਮ ਕੀਤਾ ਹੈ, ਲੇਕਿਨ ਦੇਸ਼ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦਾ ਅਸਲੀ ਚਿਹਰਾ ਦੇਸ਼ ਦੇ ਲੋਕਾਂ ਸਾਹਮਣੇ ਨੰਗਾ ਹੋਇਆ। ਮਾਣਯੋਗ ਦੇਖੋ ਸਾਡਾ ਜਿਹੜਾ ਬਿਲਕੁਲ ਸਪਸ਼ਟ ਬਣਨਾ, ਜਿਹੜੀਆਂ ਸਾਡੀਆਂ ਆਨਰੇਬਲ ਕੋਰਟਸ ਹੈ, ਅਦਾਲਤਾਂ ਹੈ ਮਾਣਯੋਗ, ਜਿਹੜੇ ਸਾਡੇ ਇੰਸਟੀਟਿਊਸ਼ਨਸ ਹੈ ਜੋ ਸੰਵਿਧਾਨ ਦੇ ਆਧਾਰ ਤੇ ਕਾਰਵਾਈ ਬਣਦੀ, ਅਸੀਂ ਉਹਨਾਂ ਤੋਂ ਸਾਡਾ ਤੇ ਉਹਨਾਂ 'ਚ ਪੂਰਾ ਭਰੋਸਾ। ਬੀਜੇਪੀ ਦਾ ਭਰੋਸਾ ਨਾ ਅਦਾਲਤਾਂ 'ਚ ਹੈ ਨਾ ਸੰਵਿਧਾਨ 'ਚ ਹੈ। ਬੀਜੇਪੀ ਪੁਲਿਸ ਦੇ ਜਵਾਨਾਂ ਨੂੰ, ਅਫਸਰਾਂ ਨੂੰ ਡਿਟੇਨ ਕਰਾਉਂਦੀ ਹੈ ਪੁਲਿਸ ਦੇ ਰਾਹੀਂ ਇੱਕ ਗੁੰਡੇ ਵਾਸਤੇ, ਇਹ ਤੇ ਬੀਜੇਪੀ ਦਾ ਅਸਲੀ ਚਿਹਰਾ ਸਾਹਮਣੇ ਆਇਆ। ਸੋ ਬਹੁਤ ਬਹੁਤ ਧੰਨਵਾਦ।